ਚੀਮਾ ਵੱਲੋਂ ਫੂਲਕਾ ਦੇ ਬਿਆਨ ਦੀ ਨਿਖੇਧੀ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ HS ਫੂਲਕਾ ਦੇ ਉਸ ਬਿਆਨ ਦੀ ਨਿਖੇਧੀ ਕੀਤੀ ਹੈ, ਜਿਸ ਵਿੱਚ ਫੂਲਕਾ ਨੇ ਕਿਹਾ ਹੈ ਕਿ ਜੇਕਰ 15 ਸਤੰਬਰ ਤੱਕ ਬੇਅਦਬੀ ਮਾਮਲੇ ਸੰਬੰਧੀ ਪੰਜਾਬ ਸਰਕਾਰ ਨੇ ਕਾਰਵਾਈ ਨਾ ਕੀਤੀ ਤਾਂ ਉਹ ਅਸਤੀਫਾ ਦੇਣਗੇ। ਦੇਖੋ, ਗੱਲ ਇਹ ਹੈ ਕਿ ਫੂਲਕਾ ਸਾਹਿਬ ਦਾ ਜਿਹੜਾ ਬਿਆਨ ਹੈ ਉਹ ਆਮ ਆਦਮੀ ਪਾਰਟੀ ਦੇ ਔਰ ਕਾਂਗਰਸ ਪਾਰਟੀ ਦੇ ਜਿਹੜੇ ਲੀਡਰਾਂ ਦੀ ਅੰਦਰਲੀ ਘਬਰਾਹਟ ਹੈ, ਜਿਹੜੀ ਫਰਸਟ੍ਰੇਸ਼ਨ ਹੈ, ਉਹਦਾ ਸਿੱਧਾ ਸਬੂਤ ਹੈ। ਮੈਨੂੰ ਹੈਰਾਨੀ ਹੁੰਦੀ ਹੈ ਕਿ ਫੂਲਕਾ ਸਾਹਿਬ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਹੈ ਔਰ ਧਮਕੀ ਦੇ ਕੇ ਕਹਿ ਰਹੇ ਕਿ ਜੇ 15 ਦਿਨਾਂ ਚ ਕੇਸ ਦਰਜ ਨਾ ਹੋਇਆ ਤੇ ਜਾਂ ਤਾਂ ਮੰਤਰੀ ਅਸਤੀਫਾ ਦੇਣ, ਨਹੀਂ ਤਾਂ ਮੈਂ ਅਸਤੀਫਾ ਦੇ ਦੂੰਗਾ। ਪਹਿਲਾਂ ਤਾਂ ਮੈਂ ਉਹਨੂੰ ਪੁੱਛਣਾ ਚਾਹੁੰਦਾ ਨਾ ਕਿ ਤੁਸੀਂ ਸਾਰਾ ਢਿੱਲ ਲਾੜਿਆ ਦੋਵਾਂ ਪਾਰਟੀਆਂ ਨੇ ਰਲ ਕੇ ਘਿਓ ਖਿਚੜੀ ਹੋ ਕੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਦੇ ਵਿੱਚੋਂ ਜਾਂ ਜਸਟਿਸ ਜੋਰਾ ਸਿੰਘ ਦੀ ਰਿਪੋਰਟ ਦੇ ਵਿੱਚੋਂ ਇੱਕ ਵੀ ਅੱਖਰ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ਼ ਤੁਹਾਨੂੰ ਲੱਭਿਆ ਤੇ ਪਹਿਲਾਂ ਤੇ ਉਹ ਦੱਸੋ ਕਿ ਕਿਹੜਾ ਅੱਖਰ ਲੱਭਿਆ। ਤੇ ਇੱਕ ਵਕੀਲ ਹੋਣ ਦੇ ਨਾਤੇ ਜਦੋਂ ਲੱਭਿਆ ਕੱਖ ਨਹੀਂ ਤੇ ਏਦਾਂ ਦੀ ਧਮਕੀ ਦੇ ਕੇ ਤੁਸੀਂ ਕਾਨੂੰਨ ਦਾ ਅਪਮਾਨ ਕਰ ਰਹੇ ਹੋ, ਤੁਸੀਂ ਜੁਡੀਸ਼ੀਅਲ ਪ੍ਰੋਸੈਸ ਜਿਹੜੀ ਹੈ ਉਹਨੂੰ ਸਬਵਰਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਮੈਂ ਤਾਂ ਜਿਹੜੀ ਸੁਪਰੀਮ ਕੋਰਟ ਦੀ ਬਾਰ ਐਸੋਸੀਏਸ਼ਨ ਆ ਉਹਨਾਂ ਨੂੰ ਮੰਗ ਕਰਦਾ ਕਿ ਇੱਕ ਸੀਨੀਅਰ ਵਕੀਲ ਹੋਣ ਦੇ ਨਾਤੇ ਉਨ੍ਹਾਂ ਤੇ ਐਕਸ਼ਨ ਲੈਣਾ ਚਾਹੀਦਾ, ਉਨ੍ਹਾਂ ਨੂੰ ਉਨ੍ਹਾਂ ਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਕੈਂਸਲ ਹੋਣੀ ਚਾਹੀਦੀ। ਇਸ ਤਰ੍ਹਾਂ ਇਨਸਾਫ਼ ਸਾਡਾ ਕੰਮ ਕਰਦਾ ਦੇਸ਼ ਦਾ? ਤੁਸੀਂ ਇਸ ਤਰ੍ਹਾਂ ਬੰਦੇ ਕਿਸੇ ਤੇ ਕੇਸ ਦਰਜ ਕਰਾਉਣਾ ਚਾਹੁੰਦੇ ਹੋ ਕਿ ਮੈਂ MLA ਆ, ਮੈਂ ਧਮਕੀ ਦੇਣਾ ਤੇ ਤੁਸੀਂ ਕੇਸ ਦਰਜ ਕਰੋ? ਦੂਜੀ ਗੱਲ ਹੈ ਕਿ 3 ਕਾਂਗਰਸ ਦੇ ਲੀਡਰਾਂ ਨੇ ਇਹਦੇ ਵਿਚ ਆਪਣੇ ਜਿਹੜੇ ਆ ਉਹ ਰਿਐਕਸ਼ਨ ਦਿੱਤੇ ਨਿਊਜ਼ ਦੇ ਵਿਚ। ਇੱਕ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਨ੍ਹਾਂ ਨੂੰ ਪੁੱਛਿਆ ਗਿਆ ਕਿ ਫੂਲਕੇ ਦੀ ਇਹ ਧਮਕੀ ਹੈ ਤੁਸੀਂ ਕੀ ਕਹੋਗੇ? ਉਹ ਕਹਿੰਦੇ ਜੀ ਅਸੀਂ ਕਿੱਦਾਂ ਐਕਸ਼ਨ ਲੈ ਸਕਦੇ ਹਾਂ, ਇਸ ਤਰ੍ਹਾਂ ਕੋਈ ਸਿਸਟਮ ਹੁੰਦਾ, ਇਹ ਤਾਂ ਐਕਸ਼ਨ ਲਿਆ ਨਹੀਂ ਜਾ ਸਕਦਾ, ਪਹਿਲਾਂ ਜਾਂਚ ਹੋਊਗੀ। ਉਸ ਤੋਂ ਬਾਅਦ ਸੁੱਖੀ ਰੰਧਾਵੇ ਨੂੰ ਪੁੱਛਿਆ, ਉਹ ਕਹਿੰਦਾ ਜੀ ਇੱਦਾਂ ਅਸੀਂ ਕੋਈ ਉੱਥੇ ਕੇਸ ਦਰਜ ਕਰ ਦਿਆਂਗੇ ਤਾਂ ਕੋਰਟ ਚ ਚਲੇ ਜਾਣਗੇ, ਕੋਰਟ ਨੂੰ ਰੱਦ ਕਰ ਦੂਗੀ। ਫਿਰ ਨਵਜੋਤ ਸਿੰਘ ਸਿੱਧੂ ਨੂੰ ਪੁੱਛਿਆ, ਤਿੰਨਾਂ ਨੂੰ, ਉਹ ਵੀ ਕਹਿੰਦੇ ਜੀ ਕਿ ਇਸ ਤਰ੍ਹਾਂ ਐਕਸ਼ਨ ਲਿਆ ਨਹੀਂ ਜਾ ਸਕਦਾ ਕਿਉਂਕਿ ਸਾਡੇ ਤਾਂ ਇੱਕ ਟੈਲੀਫੋਨ ਹੀ ਕਿਹਾ, ਗੱਲ ਕੀ ਹੋਈ ਕੋਈ ਕਹਿ ਨਹੀਂ ਸਕਦੇ। ਤੇ ਮੈਂ ਪੰਜਾਬ ਦੀ ਕਾਂਗਰਸ ਸਰਕਾਰ ਨੂੰ ਪੁੱਛਦਾ, ਮੁੱਖ ਮੰਤਰੀ ਸਾਹਿਬ ਨੂੰ ਪੁੱਛਦਾ ਵੀ ਆਹ ਤਾਂ ਮੰਨੀ ਜਾਂਦੇ ਹੋ ਵੀ ਕੱਖ ਨਹੀਂ ਕੀਤਾ ਜਾ ਸਕਦਾ, ਜਿਹੜਾ ਸਾਰਾ ਦਿਨ ਤੁਸੀਂ ਉਧਰ ਕੂੜ ਤੋੜਿਆ ਵਿਧਾਨ ਸਭਾ ਦੇ ਵਿਚ ਉਹਦੇ ਵਾਸਤੇ ਜ਼ਿੰਮੇਵਾਰ ਕੌਣ? ਇਹ ਤਾਂ ਸਾਰੀ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਖੜੇ ਹੋ ਕੇ ਸਮੇਤ ਮਾਫ਼ੀ ਮੰਗਣੀ ਚਾਹੀਦੀ ਪੰਜਾਬ ਦੇ ਲੋਕਾਂ ਕੋਲੋਂ ਕਿ ਅਸੀਂ ਪਵਿੱਤਰ ਸਦਨ ਦੇ ਵਿਚ ਏਡਾ ਵੱਡਾ ਝੂਠ ਬੋਲਿਆ। ਫੂਲਕਾ ਸਾਹਿਬ ਤਾਂ ਇਹ ਸੋਚਦੇ ਵੀ ਇਹ ਪੰਜਾਬ ਵਿਧਾਨ ਸਭਾ ਨਹੀਂ, ਇਹ ਸੂਬੇ ਦੀ ਕਚਹਿਰੀ ਹੈ ਕਿ ਜਿੱਥੇ ਜਿਹੜਾ ਮਰਜ਼ੀ ਦੋਸ਼ ਲਾ ਕੇ ਜਿੱਡੀ ਮਰਜ਼ੀ ਵੱਡੀ ਸਜ਼ਾ ਦੇ ਦੇ। ਇਹ ਦੇਸ਼ ਦਾ ਸੰਵਿਧਾਨ ਹੈ ਸਾਡਾ, ਪਵਿੱਤਰ ਸਾਡਾ ਸਦਨ ਹੈ, ਉਥੇ ਇਹੋ ਜਿਹੇ ਜੇ ਮੈਂਬਰ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਕਿ ਜੇ ਹੁਣ ਤੁਹਾਡਾ ਝੂਠ ਕਾਮਯਾਬ ਨਹੀਂ ਹੋ ਸਕਿਆ ਤੇ ਤੁਸੀਂ ਫਰਸਟ੍ਰੇਸ਼ਨ ਦੇ ਨਾਲ ਇਹ ਕਹੋ ਕਿ ਮੈਂ ਅਸਤੀਫੇ ਦੇ ਦਿਆਂਗਾ, ਮੈਂ ਸਮਝਦਾ ਬੜੀ ਸ਼ਰਮਨਾਕ ਗੱਲ ਹੈ। ਇੱਕ ਪੜ੍ਹੇ ਲਿਖੇ ਸੀਨੀਅਰ ਵਕੀਲ ਹੋਣ ਦੇ ਨਾਤੇ ਇਸ ਤਰ੍ਹਾਂ ਦਾ ਬਿਆਨ ਦੇਣਾ ਬਹੁਤ ਹੀ ਘਟੀਆ ਮਾਨਸਿਕਤਾ ਦਾ। ਪਹਿਲਾਂ ਕਹਿੰਦੇ ਸੀ ਜੇ ਆਮ ਆਦਮੀ ਪਾਰਟੀ ਕਾਂਗਰਸ ਨਾਲ ਸਮਝੌਤਾ ਕਰ ਗਈ ਮੈਂ ਤਾਂ ਭੱਜ ਦੇਣਾ, ਪਰ ਉਨ੍ਹਾਂ ਨੂੰ ਪਤਾ ਹੋਣਾ ਚਾਹੀਦਾ ਵੀ ਦਿੱਲੀ ਦੇ ਵਿਚ ਤਾਂ ਦੋਨਾਂ ਦੀ ਇਕੱਠੀ ਸਰਕਾਰ ਵੀ ਚੱਲੀ ਸੀ ਤੇ ਫੂਲਕਾ ਸਾਹਿਬ ਤਾਂ ਉਧਰ ਕਾਂਗਰਸ ਦੇ ਨਾਲ ਘਿਓ ਖਿਚੜੀ ਸੀ ਸਾਰਾ ਟਾਈਮ ਤੇ। ਇਹ ਤਾਂ ਬਹਾਨੇ ਲੱਭਦੇ ਆ, ਸ਼ਹਾਦਤ ਦੀ ਗਰਾਊਂਡ ਬਣਾ ਰਹੇ ਆ, ਨਾ ਤਾਂ ਲੋਕਾਂ ਚ ਪੂਰੇ ਉਤਰ ਸਕਦੇ ਆ, ਨਾ ਵਿਧਾਨ ਸਭਾ ਚ ਪੂਰੇ ਉਤਰ ਸਕਦੇ ਆ, ਤੇ ਹੁਣ ਸੁਪਨੇ ਲੈਣ ਲੱਗ ਗਏ ਹੁਣ ਪਾਰਲੀਮੈਂਟ ਦੇ ਕਿ ਮੈਂ ਇੱਥੇ ਸ਼ਹਾਦਤ ਦਾ ਆਪਣਾ ਸਬੂਤ ਦਿਆਂ ਕਿ ਦੇਖੋ ਮੈਂ ਕਿੱਡੇ ਵੱਡੇ ਮੁੱਦੇ ਦੇ ਉੱਤੇ ਸ਼ਹਾਦਤ ਦੇਤੀ ਤੇ ਫਿਰ ਮੈਂ ਪਾਰਲੀਮੈਂਟ ਚ ਖੜਾ ਹੋਊਂ। ਲੇਕਿਨ ਏਦਾਂ ਰਾਜਨੀਤੀ ਨਹੀਂ ਚੱਲਦੀ, ਬਥੇਰੀ ਰਾਜਨੀਤੀ ਕਰਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਐਡੇ ਜਿਹੜਾ ਸੀਰੀਅਸ ਮੁੱਦਾ ਸੀ ਉਹਦੇ ਤੇ ਹੁਣ ਥੋੜੀ ਬਹੁਤੀ ਇਹਨਾਂ ਨੂੰ ਸੋਚਣਾ ਚਾਹੀਦਾ।